ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਈ ਨੇਮ ਇਜ਼ ਮਨਦੀਪ ਕੌਰ ਐਂਡ ਤੁਸੀਂ ਦੇਖ ਰਹੇ ਹੋ KaurEd। ਲਾਸਟ ਕਲਾਸ ਵਿੱਚ ਅਸੀਂ ਜੀਨ ਪਿਆਜੇ ਦੀ ਕੋਗਨੀਟਿਵ ਡਿਵੈਲਪਮੈਂਟ ਥਿਊਰੀ ਬਾਰੇ ਡਿਸਕਸ ਕਰਿਆ ਸੀ। ਇਸ ਕਲਾਸ ਵਿੱਚ ਅਸੀਂ ਪੜ੍ਹਾਂਗੇ ਲੈਵ ਵਾਇਗੋਟਸਕੀ ਦੀ ਸੋਸ਼ੀਓ-ਕਲਚਰਲ ਥਿਊਰੀ ਬਾਰੇ। ਸੋ ਹੂ ਵਾਜ਼ ਲੈਵ ਵਾਇਗੋਟਸਕੀ? ਲੈਵ ਵਾਇਗੋਟਸਕੀ ਕੌਣ ਸੀ? ਲੈਵ ਵਾਇਗੋਟਸਕੀ ਇੱਕ ਰਸ਼ੀਅਨ ਸਾਈਕੋਲੋਜਿਸਟ ਸੀ ਜਿਹਨੂੰ ਕਿ ਫਾਊਂਡਰ ਆਫ ਸੋਸ਼ੀਓ-ਕਲਚਰਲ ਥਿਊਰੀ ਆਫ ਲਰਨਿੰਗ ਵੀ ਕਹਿੰਦੇ ਆ। So who was, so एक important question बनता है, who was known as the founder of socio-cultural theory of learning? Socio-cultural theory learning ਦੀ ਕਿਸਨੇ ਦੇਈ ਸੀ? Answer is Lev Vygotsky. So you should remember this. Answer is Lev Vygotsky. ਲੈਵ ਵਾਇਗੋਟਸਕੀ ਨੇ emphasize ਕਰਿਆ ਸੀ ਕਿ ਇੱਕ ਚਾਈਲਡ ਦੀ ਡਿਵੈਲਪਮੈਂਟ ਵਿੱਚ ਸੋਸਾਇਟੀ ਦਾ, ਪੀਅਰਸ ਦਾ, ਰਿਲੇਟਿਵਸ ਦਾ, ਪੇਰੈਂਟਸ ਦਾ ਇੱਕ ਇੰਪੋਰਟੈਂਟ ਰੋਲ ਹੈ। ਸੋ ਅਕੋਰਡਿੰਗ ਟੂ ਵਾਇਗੋਟਸਕੀ the learning occurs through social interaction with a skillful tutor। ਮਤਲਬ ਇੱਕ skillful tutor ਜਦ ਬੱਚੇ ਨਾਲ ਇੰਟਰੈਕਟ ਕਰਦਾ ਹੈ, ਬੱਚਾ ਉਹਨੂੰ ਸਿੱਖਦਾ ਹੈ, ਉਹਨੂੰ ਦੇਖ ਕੇ ਉਹ ਬੱਚੇ ਨੂੰ ਗਾਈਡ ਕਰਦਾ ਹੈ ਤਾਂ ਬੱਚੇ ਦੀ ਲਰਨਿੰਗ ਹੁੰਦੀ ਹੈ। ਸੋ ਉਹਨੇ ਸੋਸ਼ਲ ਡਾਇਨਾਮਿਕਸ ਬਾਰੇ ਜ਼ਿਆਦਾ ਡਿਸਕਸ ਕਰਿਆ ਸੀ ਐਂਡ ਉਹਦੀ ਇੰਪੋਰਟੈਂਸ ਬਾਰੇ ਹੀ ਉਹ ਗੱਲ ਕਰਦਾ ਹੈ ਕਿ ਸੋਸ਼ਲ ਇੰਟਰੈਕਸ਼ਨ ਨਾਲ ਹੀ ਚਿਲਡਰਨ ਜਿਹੜੇ ਆ ਉਹ ਲਰਨ ਕਰਦੇ ਆ ਤੇ ਉਹਨਾਂ ਦੀ ਡਿਵੈਲਪਮੈਂਟ ਹੁੰਦੀ ਹੈ। ਹੀ ਇਜ਼ ਨੋਨ ਫॉर ਕਨਸੈਪਟਸ ਲਾਈਕ ZPD, MKO ਐਂਡ ਸੋਸ਼ਲ ਇੰਟਰੈਕਸ਼ਨ। ਤਾਂ ਇਹ ਤਿੰਨ ਇੰਪੋਰਟੈਂਟ ਕਨਸੈਪਟ ਹੈ ਵਾਇਗੋਟਸਕੀ ਦੇ। ZPD ਯਾਨੀ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ, MKO more knowledgeable other and social interaction ਦਾ concept। so basic ideas ਇੱਕ ਵਾਰੀ ਪੜ੍ਹ ਲੈਂਦੇ ਆ। cognitive development occurs through social interaction। ਆਪਾਂ society ਵਿੱਚ ਜਦ ਜਿਵੇਂ ਲੋਕਾਂ ਨਾਲ interact ਕਰਦੇ ਆ ਉਸ ਤਰ੍ਹਾਂ ਸਾਡੀ ਕੀ ਹੁੰਦੀ ਹੈ, social interaction ਨਾਲ ਸਾਡੀ cognitive development ਹੁੰਦੀ ਹੈ, ਸਾਡੀ mind ਦੀ, ਸਾਡੀ mentality ਦੀ, ਸਾਡੀ intelligence ਦੀ, ਸਾਡੀ ਸਾਰੀ ਜਿਹੜੀ ਡਿਵੈਲਪਮੈਂਟ ਹੁੰਦੀ ਹੈ ਕੋਗਨੀਸ਼ਨ ਦੀ ਉਹ ਸੋਸ਼ਲ ਇੰਟਰੈਕਸ਼ਨ ਨਾਲ ਹੁੰਦੀ ਹੈ। ਐਂਡ ਲਰਨਿੰਗ ਟੇਕਸ ਪਲੇਸ ਬਿਫੋਰ ਡਿਵੈਲਪਮੈਂਟ, ਯਾਨੀ ਡਿਵੈਲਪਮੈਂਟ ਬਾਅਦ ਚ ਆਉਂਦੀ ਹੈ, ਪਹਿਲਾਂ ਲਰਨਿੰਗ ਹੁੰਦੀ ਹੈ ਚਾਈਲਡ ਦੀ, ਪਹਿਲਾਂ ਉਹ ਕੁਝ ਲਰਨ ਕਰਦਾ ਫਿਰ ਹੀ ਡਿਵੈਲਪਮੈਂਟ ਹੁੰਦੀ ਹੈ ਅਕੋਰਡਿੰਗ ਟੂ ਵਾਇਗੋਟਸਕੀ। ਕਲਚਰ ਐਂਡ ਲੈਂਗੁਏਜ ਸ਼ੇਪ ਥਿੰਕਿੰਗ ਐਂਡ ਰੀਜ਼ਨਿੰਗ ਐਬਿਲਿਟੀਜ਼। ਕਲਚਰ, ਸੋਸਾਇਟੀ, ਸੋਸ਼ਲਾਈਜੇਸ਼ਨ ਦਾ ਕਨਸੈਪਟ ਆ ਜਾਂਦਾ ਹੈ ਕਿ ਕਿਵੇਂ ਜਿਹੜਾ ਹੈ ਜਿਹੜੇ ਸੋਸਾਇਟੀ ਦੇ ਇੰਪੋਰਟੈਂਟ ਪਾਰਟ ਹੈ ਜਿਵੇਂ ਕਿ ਸਕੂਲ ਹੈ, ਟੀਚਰਸ ਹੈ, ਪੇਰੈਂਟਸ ਹੈ, ਪੀਅਰ ਗਰੁੱਪ ਹੈ, ਇਹ ਸੋਸ਼ਲਾਈਜੇਸ਼ਨ ਦੇ ਏਜੰਟਸ ਹੈ। ਤਾਂ ਇਹ ਕਲਚਰ ਵੀ ਟਰਾਂਸਮਿਟ ਹੁੰਦਾ ਹੈ ਤੇ ਲੈਂਗੁਏਜ ਵੀ ਬੱਚਾ ਇਹਨਾਂ ਤੋਂ ਹੀ ਸਿੱਖਦਾ ਹੈ ਤੇ ਰੀਜ਼ਨਿੰਗ ਐਬਿਲਿਟੀਜ਼ ਵੀ ਕਲਚਰ ਬਾਰੇ ਜਾਣ ਕੇ ਔਰ ਸੋਸ਼ਲੀ ਇੰਟਰੈਕਟ ਕਰਕੇ ਹੀ ਰੀਜ਼ਨਿੰਗ ਐਬਿਲਿਟੀਜ਼ ਵੀ ਡਿਵੈਲਪ ਹੁੰਦੀਆਂ। ਸੋ ਕਿਆ ਹੁੰਦਾ ਹੈ? ਕਲਚਰ ਐਂਡ ਲੈਂਗੁਏਜ ਡਿਵੈਲਪਮੈਂਟ, ਕਲਚਰਲ ਐਂਡ ਲੈਂਗੁਏਜ ਡਿਵੈਲਪਮੈਂਟ ਐਂਡ ਥਿੰਕਿੰਗ ਰੀਜ਼ਨਿੰਗ ਐਬਿਲਿਟੀਜ਼ ਵੀ ਡਿਵੈਲਪ ਹੁੰਦੀ ਹੈ ਕਿਤੇ ਨਾਲ? ਸੋਸ਼ਲ ਇੰਟਰੈਕਸ਼ਨ ਨਾਲ। ਚਿਲਡਰਨ ਲਰਨ ਬੈਸਟ ਥਰੂ ਗਾਈਡਡ ਪਾਰਟਿਸਿਪੇਸ਼ਨ ਐਂਡ ਕੋਲੈਬੋਰੇਸ਼ਨ। ਚਿਲਡਰਨ ਨੂੰ ਜਦ ਕੋਈ ਗਾਈਡ ਕਰਦਾ ਹੈ ਯਾਨੀ ਕਿ ਕੋਲੈਬੋਰੇਸ਼ਨ ਨਾਲ ਜਦ ਚਿਲਡਰਨ ਲਰਨ ਕਰਦੇ ਆ ਆਪਸ ਵਿੱਚ ਕੋਲੈਬੋਰੇਟ ਕਰਕੇ, ਜਦ ਕਈ ਇੰਡੀਵਿਜੂਅਲ ਆਪਸ ਵਿੱਚ ਕੋਲੈਬੋਰੇਸ਼ਨ ਦੇ ਥਰੂ ਸਿੱਖਦੇ ਆ ਤਾਂ ਚਿਲਡਰਨ ਉਸ ਤਰ੍ਹਾਂ ਬੈਸਟ ਲਰਨ ਕਰਦੇ ਆ। ਕਿਵੇਂ? ਜਦ ਉਹਨਾਂ ਨੂੰ ਕੋਈ ਗਾਈਡ ਵਧੀਆ ਟਿਊਟਰਿੰਗ ਜਾਂ ਮੈਂਟੋਰਸ਼ਿਪ ਪ੍ਰੋਵਾਈਡ ਕਰੇ। ਟਿਊਟਰਿੰਗ, ਇੱਕ ਵਧੀਆ ਟਿਊਟਰ ਜੇ ਇੱਕ ਚਾਈਲਡ ਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰ ਰਿਹਾ ਹੈ ਜਾਂ ਫਿਰ ਚਾਈਲਡ ਆਪਣੇ ਆਪ ਵਿੱਚ ਸਾਰੇ ਬੱਚੇ ਪੀਅਰ ਗਰੁੱਪ ਲਰਨਿੰਗ ਕਰ ਰਹੇ ਆ ਥਰੂ ਕੋਲੈਬੋਰੇਸ਼ਨ। ਪੀਅਰ ਗਰੁੱਪ ਬੈਠੇ ਆ ਇੱਕ ਤੇ ਉਹ ਕੋਲੈਬੋਰੇਟਿਵ ਵੇ ਵਿੱਚ ਲਰਨ ਕਰ ਰਹੇ ਆ ਤਾਂ ਉਹ ਕਿਆ ਹੁੰਦਾ ਹੈ, ਉਹ ਇਹਨਾਂ ਦੋ ਮੈਥਡਸ ਨਾਲ ਇੱਕ MKO ਯਾਨੀ ਮੋਰ ਨੌਲੇਜੇਬਲ ਅਦਰ, ਇੱਕ ਕੋਈ ਜ਼ਿਆਦਾ ਚਾਈਲਡ ਤੋਂ ਨੌਲੇਜੇਬਲ ਜਾਂ ਸਕਿਲਫੁਲ ਪਰਸਨ ਜਦ ਉਹਨੂੰ ਗਾਈਡ ਜਾਂ ਟਿਊਟਰ ਕਰਦਾ ਹੈ ਜਾਂ ਚਿਲਡਰਨ ਆਪਸ ਵਿੱਚ ਕੋਲੈਬੋਰੇਟ ਕਰਕੇ ਪੜ੍ਹਦੇ ਆ ਤਾਂ ਉਹ ਬੈਸਟ ਵੇ ਹੁੰਦਾ ਹੈ ਚਾਈਲਡ ਦੇ ਲਰਨਿੰਗ ਹੋਣ ਦਾ ਅਕੋਰਡਿੰਗ ਟੂ ਵਾਇਗੋਟਸਕੀ। नेक्स्ट कुछ इंपॉर्टेंट प्रिंसिपल्स हैं
ਜਿਹੜੇ ਕਿ ਆਪਾਂ ਵਾਈਗੋਟਸਕੀ ਦੇ ਫਰੇਮਵਰਕ ਵਿੱਚ ਰੀਡ ਕਰਦੇ ਆ, ਜਿਹੜੇ ਕੀ ਹੈ language plays a central role in mental development। यानी mental development क्या होती है साडी cognitive development, mental development means cognitive development। so cognitive development ਵਿੱਚ important role किस चीज ਦਾ ਹੁੰਦਾ ਹੈ language ਦਾ। यानी कि language primary tool है ਤੇ language ਨਾਲ ਹੀ child thinking and learning abilities develop ਕਰਦੇ ਆ। helps in self regulation, reasoning and problem solving। ਤਾਂ ਜਦ child language learn ਕਰਦਾ ਹੈ ਤਾਂ ਉਹਨੂੰ self regulation, reason ਕਰਨਾ ਔਰ problem solving skills ਵੀ ਸਿਖਾਉਂਦਾ ਹੈ। ਇਹ language ਕਿਵੇਂ ਹੁੰਦੀ ਹੈ child ਸਭ ਤੋਂ ਇੰਪੋਰਟੈਂਟ ਇਹਦੇ ਵਿੱਚ ਇੱਕ ਕਨਸੈਪਟ ਆਉਂਦਾ ਪ੍ਰਾਈਵੇਟ ਸਪੀਚ ਦਾ। ਪ੍ਰਾਈਵੇਟ ਸਪੀਚ ਉਹ ਸਪੀਚ ਹੁੰਦੀ ਹੈ ਜਿਹਦੇ ਵਿੱਚ ਚਿਲਡਰਨ ਆਪਣੇ ਆਪ ਵਿੱਚ ਖੁਦ ਨੂੰ ਆਪਣੇ ਐਕਸ਼ਨਸ ਨੂੰ ਗਾਈਡ ਕਰਦੇ ਹੋਏ ਸੋਚਦੇ ਹਨ ਤੇ ਆਪਣੇ ਆਪ ਨੂੰ ਇੱਕ ਐਕਸ਼ਨਸ ਮਤਲਬ ਗਾਈਡ ਪ੍ਰੋਵਾਈਡ ਕਰਦੇ ਹਨ ਜੋ ਗਾਈਡ ਉਹਨਾਂ ਦੇ ਐਕਸ਼ਨਸ ਨੂੰ ਅੱਗੇ ਫੈਸਿਲਿਟੇਟ ਕਰਦੀ ਹੈ। ਉਹ ਇਹ ਸਪੋਰਟ ਕਰਦੀ ਹੈ ਪਲੈਨਿੰਗ, ਫੋਕਸ ਐਂਡ ਸੈਲਫ ਕੰਟਰੋਲ। ਚਾਈਲਡ ਪਹਿਲਾਂ ਪ੍ਰਾਈਵੇਟ ਸਪੀਚ ਬਾਰੇ ਆਪਾਂ ਲੇਟਰ ਔਨ ਡਿਸਕਸ ਕਰੂੰਗੇ ਕਿ ਚਾਈਲਡ ਜਿਹੜਾ ਹੈ ਪ੍ਰਾਈਵੇਟ ਸਪੀਚ ਵਿੱਚ ਕੀ ਕਰਦਾ ਹੈ। ਪਹਿਲਾਂ ਆਪਣੇ ਮਾਈਂਡ ਵਿੱਚ ਹੀ ਹੌਲੀ ਹੌਲੀ ਉਹ ਸੋਚਦਾ ਹੈ, ਫਿਰ ਆਪਣੇ ਆਪ ਨੂੰ ਐਕਸ਼ਨਸ ਗਾਈਡ ਕਰਦਾ, ਆਪਣੇ ਆਪ ਨੂੰ ਐਕਸ਼ਨ ਦਿੰਦਾ ਹੈ ਕਿ ਕਿਵੇਂ ਅਸੀਂ ਅੱਗੇ ਪ੍ਰੋਸੀਡ ਕਰਨਾ ਹੈ। ਸੋ ਦੈਟ ਇਜ਼ ਹਾਊ ਪ੍ਰਾਈਵੇਟ ਸਪੀਚ ਟੇਕ ਪਲੇਸ। ਚਿਲਡਰਨ ਟਾਕ ਟੂ ਦੈਮਸੈਲਫ ਮਤਲਬ ਆਪਣੇ ਆਪ ਚ ਗੱਲ ਕਰਦੇ ਆ, ਅਸੀਂ ਵੀ ਕੁਝ ਸੋਚਦੇ ਹਾਂ ਆਪਣੇ ਮਾਈਂਡ ਵਿੱਚ, ਅਸੀਂ ਆਪਣੇ ਆਪ ਨਾਲ ਗੱਲ ਕਰਦੇ ਹਾਂ ਤਾਂ ਉਵੇਂ ਸਾਨੂੰ ਸਾਡੇ ਐਕਸ਼ਨਸ ਨੂੰ ਗਾਈਡੈਂਸ ਪ੍ਰੋਵਾਈਡ ਹੁੰਦੀ ਹੈ। ਸੋ ਦੈਟ ਇਜ਼ ਪ੍ਰਾਈਵੇਟ ਸਪੀਚ। Next is development cannot be separated from its social context। मतलब development society या society ਦੇ social interaction ਦੇ ਬਿਨਾ ਜਿਹੜੀ ਹੈ ਸਾਡੀ development ਨਹੀਂ possible। ਆ ਸਾਨੂੰ development ਜਾਂ child ਨੂੰ cognitive development ਜਾਂ socio-cultural level ਦੀ ਉਹਦੀ development ਹੋਣ ਲਈ ਕਿਆ important ਮਾਇਨੇ ਰੱਖਦਾ ਹੈ ਕਿ ਉਹਦੀ society ਵਿੱਚ social interaction ਹੋ ਰਹੀ ਹੈ child ਦੀ proper way ਵਿੱਚ, ਕਿਤੇ ਨਾਲ parents, teachers, peers ਔਰ society ਇਹ ਸਾਰੇ ਜਦ ਮਿਲ ਕੇ ਬੱਚੇ ਨਾਲ ਇੰਟਰੈਕਟ ਕਰਦੇ ਆ ਤਾਂ ਕਿਆ ਹੁੰਦਾ ਹੈ ਸੋਸਾਇਟੀ ਦੇ ਇੰਟਰੈਕਸ਼ਨ ਨਾਲ ਜਾਂ ਸੋਸ਼ਲ ਇੰਟਰੈਕਸ਼ਨ ਨਾਲ ਚਿਲਡਰਨ ਲਰਨ ਬੈਟਰ ਔਰ ਉਹ ਕਮਿਊਨੀਕੇਟ ਕਰਨਾ ਸਿੱਖਦੇ ਆ, ਕੋਆਪਰੇਸ਼ਨ ਕਰਨਾ ਸਿੱਖਦੇ ਆ ਆਪਸ ਵਿੱਚ। ਤਿੰਨ ਵੇ ਹੈ ਜਿਹਦੇ ਥਰੂ ਆਪਾਂ ਕਹਿੰਦੇ ਕਿ ਕਲਚਰਲ ਟੂਲਸ ਪਾਸ ਔਨ ਹੁੰਦੇ ਆ। ਕਲਚਰ ਦੇ ਟੂਲਸ ਹੁੰਦੇ ਆ, ਕਲਚਰ ਦੇ ਟੂਲਸ 3 ਵੇ ਵਿੱਚ ਪਾਸ ਔਨ ਹੁੰਦੇ ਆ ਟੂ children। पहला है imitative learning, second is instructed learning, third is self regulated learning। imitative learning क्या होता है? children learn by observing and copying others। जब child किसी ਨੂੰ imitate करके या किसी ਨੂੰ copy करके सीखते हैं, imitate करना means copy करना किसी ਨੂੰ। so children learn by observing and copying others। imitative learning ਕਿਹੜੀ learning ਹੁੰਦੀ ਹੈ ਜਿਹਦੇ ਵਿੱਚ children learn ਕਰਦੇ हैं by observing and copying others। for example copying teachers actions, language और problem solving steps। जब ਅਸੀਂ अपनी टीचर ਨੂੰ ਦੇਖਦੇ ਹਾਂ ਕਿਵੇਂ ਕੋਈ डायग्राम बना के दिखा रहा है ब्लैक बोर्ड ਤੇ, suppose ਕਰੋ टीचर ट्रायंगल बना के दिखा रहा है child ਨੂੰ ਤਾਂ ਉਹ ਦਿਖਾ ਰਿਹਾ ਕਿ ਐਵੇਂ डायग्राम ਇਹ ट्रायंगल ਦੇ ਇਹ ਸਾਈਡਸ ਹੁੰਦੀਆਂ 3 ਤਾਂ ਉਹ child ਕਿਆ ਦੇਖੂਗਾ ਕਿ ਐਵੇਂ ਆਪਾਂ ਨੂੰ ट्रायंगल ड्रॉ करना है। सिमिलर टीचर दे स्टेप्स ਨੂੰ फॉलो करके कॉपी करके चाइल्ड भी डायग्राम बनाना सीख जाएगा ट्रायंगल ਦਾ। second is instructed learning। learning occurs through direct teaching and guidance। instructed means through instruction। instruction means ਜਦ ਕੋਈ ਸਾਨੂੰ instruction ਜਾਂ ਸਾਨੂੰ guidance provide ਕਰਦਾ ਹੈ, ਸਾਨੂੰ ਦੱਸਦਾ ਹੈ ਕਿ ਸਾਨੂੰ ਕਿਵੇਂ ਆਪਣੇ ਲਰਨਿੰਗ ਨੂੰ ਅੱਗੇ ਕੈਰੀ ਔਨ ਕਰਨਾ ਹੈ ਤਾਂ ਉਹ ਇੱਕ ਤਰੀਕੇ ਦੀ ਡਾਇਰੈਕਟ ਟੀਚਿੰਗ ਹੁੰਦੀ ਹੈ। ਮਤਲਬ ਜਿਵੇਂ ਟੀਚਰ ਸਾਨੂੰ ਟੀਚ ਕਰ ਰਿਹਾ ਹੁੰਦਾ ਉਹ ਡਾਇਰੈਕਟ ਟੀਚਿੰਗ ਹੁੰਦੀ ਹੈ ਐਂਡ ਜੇ ਸਾਨੂੰ ਟੀਚਰ ਗਾਈਡੈਂਸ ਪ੍ਰੋਵਾਈਡ ਕਰ ਰਿਹਾ ਹੈ ਇੰਡੀਵਿਜੂਅਲ ਬੇਸਿਸ ਤੇ ਤਾਂ ਉਹ ਇੱਕ ਤਰੀਕੇ ਦੀ ਇੰਸਟਰਕਟਡ ਲਰਨਿੰਗ ਹੁੰਦੀ ਹੈ। ਫॉर एग्जांपल ਟੀਚਰ ਐਕਸਪਲੇਨਿੰਗ ਕਨਸੈਪਟਸ, ਗਿਵਿੰਗ ਇੰਸਟਰਕਸ਼ਨਸ। ਤਾਂ ਚਿਲਡਰਨ ਜਦ ਕਲਾਸ ਵਿੱਚ ਟੀਚਰ ਨੂੰ ਦੇਖਦੇ ਆ ਕਿ ਉਹ ਕਿਵੇਂ ਪੜ੍ਹਾ ਰਿਹਾ ਤਾਂ ਉਹ ਕਿਹੜੀ ਲਰਨਿੰਗ ਹੁੰਦੀ ਹੈ? ਇੰਸਟਰਕਟਡ ਲਰਨਿੰਗ ਹੁੰਦੀ ਹੈ। थर्ड इज सेल्फ रेगुलेटेड लर्निंग। चाइल्ड इंडिपेंडेंटली लर्न करना सीखता है अपनी पुरानी प्रीवियस स्ट्रैटेजीज का यूज करके। जब चाइल्ड ने कोई प्रीवियस चाइल्ड ਨੂੰ पता है कि ये ट्रायंगल है ਤਾਂ ਉਹ ਹੁਣ नेक्स्ट
ਜਦ ਉਹ ਰੈਕਟੈਂਗਲ ਬਣਾਉਣਾ ਸਿੱਖੇਗਾ ਤਾਂ ਉਹਨੂੰ ਪਤਾ ਹੈ ਕਿ ਇਹ ਡਿਫਰੈਂਟ ਸ਼ੇਪ ਹੈ। ਰੈਕਟੈਂਗਲ ਹੈਜ਼ 4 ਸਾਈਡਸ ਔਰ ਟ੍ਰਾਇੰਗਲ ਦੀ 3 ਸਾਈਡਸ ਹੈ, ਤਾਂ ਚਾਈਲਡ ਨੂੰ ਹੁਣ ਪਤਾ ਚੱਲ ਗਿਆ, ਤਾਂ ਉਹਨੇ ਇੱਕ ਨਈ ਫਿਗਰ ਬਣਾਉਣੀ ਸਿੱਖੀ। ਤਾਂ ਇਹ ਕਿਆ ਹੋਇਆ, ਪ੍ਰੀਵੀਅਸ ਲਰਨਿੰਗ ਦਾ ਯੂਜ਼ ਕਰਕੇ ਉਹਨੇ ਨਿਊ ਲਰਨਿੰਗ ਕਰਨੀ ਸਿੱਖੀ, ਤਾਂ ਦੈਟ ਇਜ਼ ਸੈਲਫ ਰੈਗੂਲੇਟਡ ਲਰਨਿੰਗ। ਸੋ 3 ਵੇਜ਼ ਹੈ ਲਰਨਿੰਗ ਦੇ। ਕਲਚਰਲ ਟੂਲ ਜਿਹਦੇ ਥਰੂ ਪਾਸ ਔਨ ਹੁੰਦੇ ਆ, ਫਰਸਟ ਇਜ਼ ਇਮੀਟੇਟਿਵ, ਜਦ ਚਾइल्ड कॉपी करके या इमिटेट करके सीखते हैं या ऑब्जर्व करके। सेकंड इंस्ट्रक्टेड यानी डायरेक्ट टीचिंग दे थ्रू या गाइडेंस जब चाइल्ड ਨੂੰ ਮਿਲਦੀ ਹੈ। थर्ड है सेल्फ रेगुलेटेड लर्निंग, जब चाइल्ड खुद इंडिपेंडेंटली लर्न करना सीखते हैं और अपने आप ਨੂੰ ਇੱਕ इंडिपेंडेंट थिंकर ਵਾਂਗ ਦੇਖਦੇ हैं और प्रॉब्लम अपनी खुद सॉल्व ਕਰਦੇ हैं, ਤਾਂ ਇਹ सेल्फ रेगुलेटेड लर्निंग ਹੁੰਦੀ ਹੈ। then next is लर्निंग कैन लीड टू डेवलपमेंट, लर्निंग प्रेसीड्स एंड स्टिमुलेट्स डेवलपमेंट। मतलब कि लर्निंग पहला हुंदी है, चाइल्ड पहला लर्न करता है कुछ भी, पहला चाइल्ड लर्न करता है, फिर डेवलपमेंट बाद विच हुंदी है। सो लर्निंग प्रेसीड्स डेवलपमेंट, यानी कि लर्निंग पहला आएगी एंड डेवलपमेंट बाद विच आएगा। So that's how learning take place, यानी learning comes first and development comes next. Proper guidance help children perform beyond their current ability। जब children ਨੂੰ proper guidance provide ਹੁੰਦੀ ਹੈ ਤਾਂ ਉਹ ਆਪਣੀ abilities ਤੋਂ ਵੀ beyond ਜਾ ਕੇ perform ਕਰਨ ਦੀ capability ਰੱਖਦਾ ਹੈ। यानी कि proper guidance ਦੇ through ਜੇ child ਕੋਈ ਚੀਜ਼ ਐਨੀ ਬਣਾ ਸਕਦਾ ਹੈ ਤਾਂ ਉਹ guidance ਨਾਲ ਉਹਨੂੰ ਹੋਰ ਵਧੀਆ ਤਰੀਕੇ ਨਾਲ ਪ੍ਰੋਪਰ ਜਾਂ ਬਿਗਰ ਵੇ ਵਿੱਚ ਪਰਫਾਰਮ ਕਰਨਾ ਸਿੱਖ ਜਾਏਗਾ ਟਾਸਕ। ਥਰਡ ਇਜ਼ ਟੀਚਿੰਗ should focus on potential development not only on present level। मतलब टीचर ਦਾ ਫੋਕਸ potential development ਵੱਲ ਹੋਣਾ ਚਾਹੀਦਾ ਹੈ, ਯਾਨੀ ਚਾਈਲਡ ਦੀ potential ਨੂੰ ਰੀਚ ਕਰਨਾ। potential ਰੀਚ, potential मतलब ਕਿ ਚਾਈਲਡ ਕਿੱਥੋਂ ਤੱਕ ਆਪਣੇ abilities ਨੂੰ ਜਿਹੜਾ ਹੈ ਡਿਵੈਲਪ ਕਰ ਸਕਦਾ, ਤਾਂ ਪੋਟੈਂਸ਼ੀਅਲ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਪ੍ਰੈਜ਼ੈਂਟ ਲੈਵਲ ਤੱਕ। ਯਾਨੀ ਚਾਈਲਡ ਨੂੰ ਕਿੰਨਾ ਹੁਣ ਆਂਦਾ ਉਹ ਚੀਜ਼ ਨਾਲ ਨਹੀਂ ਫੋਕਸ ਹੋਣਾ ਚਾਹੀਦਾ, ਬਲਕਿ ਚਾਈਲਡ ਦੇ ਪੋਟੈਂਸ਼ੀਅਲ ਯਾਨੀ ਕਿ ਉਹ ਕੀ ਚੀਜ਼ ਅਚੀਵ ਕਰ ਸਕਦਾ ਹੈ ਉਸ ਵੱਲ ਜ਼ਿਆਦਾ ਧਿਆਨ ਹੋਣਾ ਚਾਹੀਦਾ ਟੀਚਰ ਦਾ। fourth principle is children actively construct their knowledge। मतलब चाइल्ड अपनी नॉलेज एक्टिवली कंस्ट्रक्ट करते हैं, अपने आप कंस्ट्रक्ट करते हैं थ्रू गाइडेंस एंड सोशल इंटरैक्शन। ਤਾਂ ਇਹਦੇ ਵਿੱਚ ਤਿੰਨ ਮੇਨ ਥੀਮਸ हैं, 3 ਮੇਨ ਥੀਮਸ ਆਰ ਇੰਪੋਰਟੈਂਟ ਇਨ ਸੋਸ਼ਲ ਇੰਟਰੈਕਸ਼ਨ। ਸੋਸ਼ਲ ਇੰਟਰੈਕਸ਼ਨ ਦੀ ਤਿੰਨ ਮੇਨ ਥੀਮਸ हैं। ਸੋਸ਼ਲ ਇੰਟਰੈਕਸ਼ਨ ਤਿੰਨ ਵੇ ਥਰੂ ਹੁੰਦੀ ਹੈ। ਇੱਕ ਤਾਂ ਪਹਿਲਾ ਖੁਦ ਬ ਖੁਦ ਸੋਸ਼ਲ ਇੰਟਰੈਕਸ਼ਨ ਦਾ ਕਨਸੈਪਟ ਕੀ ਕਿਆ ਹੁੰਦਾ ਹੈ। second theme is MKO and third theme is ZPD। social interaction ਦਾ concept क्या है? social interactions two level ਤੇ ਹੁੰਦੀ ਹੈ। social interaction ਦੀ Vygotsky ਨੇ ਇੱਕ definition ਦਈ ਹੈ। this is the definition। this is the definition of Vygotsky। every function in a child's cultural development appears twice। यानी कि child ਦੀ cultural development ਦਾ ਜਿਹੜਾ ਕਿ concept ਹੈ twice two times ਹੁੰਦਾ ਹੈ। ਕਿਵੇਂ? first on social level, ਇੱਕ social level ਤੇ ਹੁੰਦਾ ਹੈ and later on individual level। ਪਹਿਲਾ social level ਤੇ ਹੁੰਦਾ ਹੈ and then individual level, यानी कि interpsychological and intrapsychological level। ਤਾਂ social interaction two levels ਕਿਹੜੇ ਹੋ ਗਏ? two levels of social interaction। two levels ਕਿਹੜੇ ਹੋ ਗਏ? interpsychological and intrapsychological। यानी कि
ਸੋਸ਼ਲ ਇੰਟਰੈਕਸ਼ਨ ਜਿਹੜਾ ਆਪਾਂ ਸੁਸਾਇਟੀ ਵਿੱਚ ਇੰਟਰੈਕਟ ਕਰਦਾ ਹੈ ਜਾਂ ਚਾਈਲਡ ਇੰਟਰੈਕਟ ਕਰਦਾ ਉਹ ਟੂ ਵੇਜ਼ ਨਾਲ ਹੁੰਦਾ ਹੈ। ਇੱਕ ਤਾਂ ਹੁੰਦਾ ਹੈ ਇੰਟਰ ਸਾਈਕੋਲੋਜੀਕਲ, ਸੈਕੰਡ ਹੁੰਦਾ ਹੈ ਇੰਟਰ ਐਂਡ ਇੰਟਰਾ। ਇੰਟਰ ਮੀਨਸ ਔਨ ਸੋਸ਼ਲ ਲੈਵਲ ਚਾਈਲਡ ਸੁਸਾਇਟੀ ਵਿੱਚ ਕਿਵੇਂ ਇੰਟਰੈਕਟ ਕਰਦਾ ਹੈ ਉਹ ਇਸ ਲੈਵਲ ਵਿੱਚ ਕਾਊਂਟ ਹੁੰਦਾ ਹੈ। ਯਾਨੀ ਕਿ ਇਹ ਕਿਹੜੀ ਇੰਟਰੈਕਸ਼ਨ ਹੁੰਦੀ ਹੈ ਜਿਹੜੀ ਕਿ ਬਿਟਵੀਨ ਪੀਪਲ ਹੁੰਦੀ ਹੈ, ਯਾਨੀ ਕਿ ਅਸੀਂ ਕਿਸੇ ਹੋਰ ਨਾਲ ਇੰਟਰੈਕਟ ਕਰ ਰਹੇ ਹਾਂ ਜਾਂ ਮੈਂ ਕਿਸੇ ਹੋਰ ਨਾਲ ਇੰਟਰੈਕਟ ਕਰ ਰਹੀ ਹਾਂ ਤਾਂ ਉਹ ਇੰਟਰ ਸਾਈਕੋਲੋਜੀਕਲ ਇੰਟਰੈਕਸ਼ਨ ਹੋਏਗੀ ਮੇਰੀ। ਬਟ ਵੇਅਰ ਐਜ਼ ਜਦ ਚਾਈਲਡ ਆਪਣੇ ਆਪ ਵਿੱਚ ਔਨ ਇੰਡੀਵਿਜੂਅਲ ਲੈਵਲ, ਇੰਟਰਾ ਮੀਨਸ ਇੰਡੀਵਿਜੂਅਲ ਵਿਦ ਇਨ ਸੈਲਫ ਜਾਂ ਔਨ ਇੰਡੀਵਿਜੂਅਲ ਲੈਵਲ ਜਦ ਚਾਈਲਡ ਇੰਟਰੈਕਟ ਆਪਣੇ ਆਪ ਨਾਲ ਕਰਦਾ ਹੈ ਤਾਂ ਉਹ ਕਿਹੜੀ ਇੰਟਰੈਕਸ਼ਨ ਹੁੰਦੀ ਹੈ, ਉਹ ਇੰਟਰਾ ਸਾਈਕੋਲੋਜੀਕਲ ਇੰਟਰੈਕਸ਼ਨ ਹੁੰਦੀ ਹੈ। ਇਹ ਇਨਸਾਈਡ ਚਾਈਲਡ ਯਾਨੀ ਕਿ ਚਾਈਲਡ ਦੇ ਵਿਦਿਨ ਹੋ ਰਹੀ ਹੁੰਦੀ ਹੈ ਜਦ ਆਪਾਂ ਪ੍ਰਾਈਵੇਟ ਸਪੀਚ ਦੇ ਥਰੂ ਵਿਦਿਨ ਹਿਮਸੈਲਫ ਔਰ ਹਰਸੈਲਫ, ਜਦ ਅਸੀਂ ਪ੍ਰਾਈਵੇਟ ਸਪੀਚ ਯਾਨੀ ਖੁਦ ਨਾਲ ਟਾਕ ਕਰਦੇ ਹਾਂ, ਪ੍ਰਾਈਵੇਟ ਸਪੀਚ ਜਾਂ ਆਪਣੇ ਆਪ ਨਾਲ ਇੰਟਰੈਕਟ ਕਰਦੇ ਹਾਂ, ਸਾਡੇ ਅੰਦਰ ਜਿਹੜੇ ਥੌਟ ਪ੍ਰੋਸੈਸ ਚੱਲ ਰਿਹਾ ਹੁੰਦਾ ਹੈ ਤਾਂ ਉਹ ਕਿਆ ਹੁੰਦਾ ਹੈ ਸਾਡਾ ਇੰਟਰਾ ਸਾਈਕੋਲੋਜੀਕਲ ਜਾਂ ਇੰਟਰਾ ਸਾਈਕੋਲੋਜੀਕਲ ਇੰਟਰੈਕਸ਼ਨ ਜਿਹੜੀ ਕਿ ਸਾਡੀ ਇੰਟਰੈਕਸ਼ਨ ਆਪਣੇ ਆਪ ਨਾਲ ਹੁੰਦੀ ਹੈ। ਤਾਂ ਇਹ ਦੋ ਲੈਵਲ ਹੋ ਗਏ ਸੋਸ਼ਲ ਇੰਟਰੈਕਸ਼ਨ ਦੇ। ਸੋ ਨੈਕਸਟ ਕਨਸੈਪਟ ਇਜ਼ ਕਨਸੈਪਟ ਆਫ ਮੋਰ ਨੌਲੇਜੇਬਲ ਅਦਰ। ਮੋਰ ਨੌਲੇਜੇਬਲ ਅਦਰ ਕੌਣ ਹੁੰਦਾ ਹੈ? ਇਹ ਕੋਈ ਵੀ ਇੰਡੀਵਿਜੂਅਲ ਹੁੰਦਾ ਹੈ ਜਾਂ ਇਹ ਟੈਕਨੋਲੋਜੀ, ਇਹਦੇ ਵਿੱਚ ਉਹ ਪਰਸਨ ਆਉਂਦੇ ਜਿਹਨੂੰ ਸਾਡੇ ਨਾਲੋਂ ਗ੍ਰੇਟਰ ਨੌਲੇਜ ਹੈ, ਸਕਿੱਲ ਹੈ ਜਾਂ ਉਹਦੀ ਅੰਡਰਸਟੈਂਡਿੰਗ ਕਨਸੈਪਟ ਨੂੰ ਲੈ ਕੇ ਜ਼ਿਆਦਾ ਹੈ ਤਾਂ ਉਹ ਸਪੋਰਟ ਪ੍ਰੋਵਾਈਡ ਕਰਦਾ ਚਾਈਲਡ ਨੂੰ, ਸਪੋਰਟਿਵ ਰੋਲ ਪਲੇ ਕਰਦਾ ਇਨ ਦਾ ਲਰਨਿੰਗ ਪ੍ਰੋਸੈਸ ਤਾਂ ਜਿਹਦੇ ਨਾਲ ਕਿ ਲਰਨਿੰਗ ਕਿਆ ਹੋ ਸਕੇ, ਇਫੈਕਟਿਵ ਹੋ ਸਕੇ। ਇਹ ਚਾਈਲਡ ਨਾਲ ਇੰਟਰੈਕਟ ਕਰਦਾ ਹੈ ਔਰ ਇਹ ਮੋਰ ਕੰਪੀਟੈਂਟ ਐਂਡ ਐਕਸਪੀਰੀਅੰਸਡ ਪਰਸਨ ਹੁੰਦਾ ਹੈ। ਜ਼ਰੂਰੀ ਨਹੀਂ ਹੈ ਕਿ MKO ਕੋਈ ਲਿਵਿੰਗ ਬੀਇੰਗ ਹੋ, MKO ਇੱਕ ਕੋਈ ਇੰਡੀਵਿਜੂਅਲ ਹਿਊਮਨ ਵੀ ਹੋ ਸਕਦਾ ਹੈ ਤੇ MKO ਟੈਕਨੋਲੋਜੀ ਨੂੰ ਵੀ ਆਪਾਂ MKO ਦੀ ਕੈਟੇਗਰੀ ਵਿੱਚ ਰੱਖਦੇ ਹਾਂ। ਤਾਂ ਟੈਕਨੋਲੋਜੀਕਲ ਟੂਲਸ ਜਿਵੇਂ ਹੋ ਗਏ ਸਾਡੇ ਡਿਜੀਟਲ ਟੂਲਸ ਹੋ ਗਏ ਜਿਹਦੇ ਤੋਂ ਆਪਾਂ ਸਿੱਖਦੇ ਹਾਂ, ਗੂਗਲ ਫॉर एग्जांपल ਗੂਗਲ ਜਾਂ ਅਦਰ ਟੂਲਸ ਹੋ ਗਏ ਸਾਡੇ AI ਟੂਲਸ ਜਿਨ੍ਹਾਂ ਤੋਂ ਆਪਾਂ ਕੁਝ ਵੀ ਸਿੱਖਦੇ ਹਾਂ ਤਾਂ ਇਹ ਵੀ ਸਾਡੇ ਮੋਰ ਨੌਲੇਜੇਬਲ ਅਦਰ ਦੀ ਕੈਟੇਗਰੀ ਵਿੱਚ ਆਉਂਦੇ ਆ। ਤਾਂ ਮੋਰ ਨੌਲੇਜੇਬਲ ਅਦਰ ਮੀਨਸ ਸਮਵਨ ਹੂ ਹੈਜ਼ ਮੋਰ ਨੌਲੇਜ ਦੈਨ ਅਸ, ਹੂ ਹੈਜ਼ ਮੋਰ ਅੰਡਰਸਟੈਂਡਿੰਗ ਔਰ ਆਫ ਦਾ ਕਨਸੈਪਟ। ਤਾਂ ਮੋਰ ਨੌਲੇਜੇਬਲ ਅਦਰ ਦੀ ਇੱਕ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ ਵਿੱਚ ਏਜ ਮਾਇਨੇ ਨਹੀਂ ਰੱਖਦੀ, ਏਜ ਡਜ਼ ਨਾਟ ਮੈਟਰ ਹੇਅਰ। MKO ਕੋਈ ਵੀ ਸਾਡਾ ਪੀਅਰ ਵੀ ਹੋ ਸਕਦਾ ਹੈ ਯਾਨੀ ਕਿ ਸਾਡੀ ਸੇਮ ਏਜ ਗਰੁੱਪ ਦਾ ਚਾਈਲਡ ਵੀ ਹੋ ਸਕਦਾ ਹੈ, ਸਾਡਾ ਟੀਚਰ ਵੀ ਹੋ ਸਕਦਾ ਹੈ, ਸਾਡਾ ਸਿਬਲਿੰਗ ਵੀ ਹੋ ਸਕਦਾ ਹੈ। ਸਿਬਲਿੰਗ ਕੋਈ ਬੜਾ ਜਾਂ ਛੋਟਾ ਏਜ ਨਹੀਂ ਮੈਟਰ ਕਰਦੀ। ਤਾਂ ਜਿਹਨੂੰ ਵੀ ਉਸ ਕਨਸੈਪਟ ਵਿੱਚ ਸਾਡੇ ਨਾਲੋਂ ਜ਼ਿਆਦਾ ਨੌਲੇਜ ਹੈ ਜਾਂ ਉਹ ਜ਼ਿਆਦਾ ਸਕਿਲਡ ਹੈ ਜਾਂ ਉਹਦੀ ਬੈਟਰ ਅੰਡਰਸਟੈਂਡਿੰਗ ਹੈ ਤਾਂ ਉਹ ਮੋਰ ਨੌਲੇਜੇਬਲ ਅਦਰ ਪਰਸਨ ਕਹਿਲਾਇਆ ਜਾਂਦਾ ਹੈ। ਤਾਂ ਇਹ ਇਮੇਜ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਿਆ ਹੈ, ਇੱਕ ਟੀਚਰ ਗਾਈਡੈਂਸ ਪ੍ਰੋਵਾਈਡ ਕਰ ਰਿਹਾ ਹੈ ਇਸ ਚਾਈਲਡ ਨੂੰ। ਟੀਚਰ ਜ਼ਿਆਦਾ ਗਾਈਡੈਂਸ ਨੌਲੇਜੇਬਲ ਪਰਸਨ ਹੈ, ਟੀਚਰ ਮੋਰ ਨੌਲੇਜੇਬਲ ਪਰਸਨ ਹੋ ਗਿਆ। ਇੱਥੇ ਇਹ ਇਸ ਲਰਨਰ ਨੂੰ ਜ਼ਿਆਦਾ ਜਿਹੜਾ ਹੈ ਗਾਈਡ ਕਰ ਸਕਦਾ ਪ੍ਰੋਪਰ ਕਿਉਂਕਿ ਹੀ ਹੈਜ਼ ਐਕਸਪੀਰੀਅੰਸ ਐਂਡ ਲਰਨ, ਹੀ ਹੈਜ਼ ਆਲਸੋ ਲਰਨ ਐਂਡ ਅਕਵਾਇਰ ਨੌਲੇਜ। ਵੇਅਰਐਜ਼ ਇੱਥੇ ਕਿਆ ਹੋ ਰਿਹਾ, ਪੀਅਰ ਇੱਕ ਇਹ ਚਾਈਲਡ ਹੈ ਜਿਹੜਾ she has more knowledge, more skills than rest of her peers ਤਾਂ ਇਹ ਕਿਆ ਕਰ ਰਹੀ ਹੈ, ਗਾਈਡੈਂਸ ਪ੍ਰੋਵਾਈਡ ਕਰ ਰਹੀ ਹੈ। ਤਾਂ ਇਹ ਕਿਹੜੀ ਕਾਈਂਡ ਆਫ ਲਰਨਿੰਗ ਹੋਈ, ਕੋਲੈਬੋਰੇਟਿਵ ਲਰਨਿੰਗ। ਜਦ ਪੀਅਰ ਗਰੁੱਪ ਵਿੱਚ ਇੱਕ ਕੋਈ ਇੰਡੀਵਿਜੂਅਲ ਜ਼ਿਆਦਾ ਨੌਲੇਜੇਬਲ ਹੈ ਔਰ ਉਹ ਆਪਣੀ ਨੌਲੇਜ ਨੂੰ ਪਾਸ ਔਨ ਕਰਦਾ ਐਂਡ ਹੈਲਪ ਕਰਦਾ ਆਪਣੇ ਫਰੈਂਡਸ ਨੂੰ ਤਾਂ ਇਹ ਕਿਆ ਹੋ ਗਈ, ਕੋਲੈਬੋਰੇਟਿਵ ਲਰਨਿੰਗ। ਤਾਂ ਮੋਰ ਨੌਲੇਜੇਬਲ ਅਦਰ ਕੋਈ ਵੀ ਸਾਡਾ ਟੀਚਰ ਵੀ ਹੋ ਸਕਦਾ ਹੈ, ਟੀਚਰ ਔਰ ਕੋਈ ਸਾਡਾ ਪੀਅਰ ਵੀ ਹੋ ਸਕਦਾ ਹੈ। ਇਸ ਦੋ ਇਮੇजेस ਤੋਂ ਆਪਾਂ ਸਮਝ ਸਕਦੇ ਹਾਂ ਟੀਚਰ ਵੀ ਹੋ ਸਕਦਾ ਹੈ ਔਰ ਪੀਅਰ ਵੀ ਹੋ ਸਕਦਾ ਹੈ। ਨੈਕਸਟ ਇਜ਼ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਤਾਂ ਇਹ ਕਨਸੈਪਟ ਕਿਆ ਹੁੰਦਾ ਹੈ, ਮਤਲਬ ਕਿ
ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਉਹ ਆਪਾਂ ਇਹਨੂੰ ਈਜ਼ੀ ਵਰਡ ਵਿੱਚ ਕਹਿ ਸਕਦੇ ਹਾਂ ਕਿ difference between it ZPD is the difference between what a learner can do himself, that is without help, and what a learner can do with help। ਤਾਂ ZPD ਉਹ ਡਿਫਰੈਂਸ ਹੁੰਦਾ ਹੈ ਜਿਹੜੀ ਚੀਜ਼ ਅਸੀਂ ਦੋ ਚੀਜ਼ਾਂ ਦੇ ਵਿੱਚ ਜਿਹੜੀ ਚੀਜ਼ ਕੋਈ ਲਰਨਰ ਆਪਣੇ ਆਪ ਤੋਂ ਕਿਸੇ ਵਿਦਆਊਟ ਐਨੀ ਐਕਸਟਰਨਲ ਹੈਲਪ ਜਦ ਕੋਈ ਬਿਨਾਂ ਕਿਸੇ ਹੈਲਪ ਤੋਂ ਕੋਈ ਚਾਈਲਡ ਜਾਂ ਕੋਈ ਇੰਡੀਵਿਜੂਅਲ ਕੋਈ ਚੀਜ਼ ਟਾਸਕ ਪਰਫਾਰਮ ਕਰ ਸਕਦਾ ਹੈ ਉਹ ਚੀਜ਼ ਤੇ ਜਿਹੜੀ ਚੀਜ਼ ਜਾਂ ਟਾਸਕ ਕੋਈ ਚਾਈਲਡ ਜਾਂ ਲਰਨਰ ਵਿਦ ਹੈਲਪ ਪਰਫਾਰਮ ਕਰ ਸਕਦਾ ਹੈ ਤਾਂ ਉਹਨਾਂ ਦੋਨਾਂ ਚੀਜ਼ਾਂ ਦਾ ਜਿਹੜਾ ਡਿਫਰੈਂਸ ਹੋਊਗਾ ਉਹ ਜ਼ੋਨ ਹੁੰਦਾ ਹੈ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਤਾਂ ਇਹ ਇੱਕ ਡਾਇਗਰਾਮ ਦੇ ਥਰੂ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਹ ਡਾਇਗਰਾਮ ਦੇ ਥਰੂ ਤੁਸੀਂ ਦੇਖ ਸਕਦੇ ਹੋ ਕਿ what I can do, what I can learn on my own, ਇਹਦਾ ਡਿਫਰੈਂਸ ਔਰ I can learn with help, what I can learn on my own ਔਰ ਮਤਲਬ ਮੈਂ ਆਪਣੇ ਆਪ ਤੋਂ ਜੋ ਚੀਜ਼ ਖੁਦ ਸਿੱਖ ਸਕਦਾ ਹੈ ਔਰ ਜੋ ਚੀਜ਼ ਮੈਂ ਕਿਸੇ ਹੈਲਪ ਨਾਲ ਸਿੱਖ ਸਕਦਾ ਹੈ ਤਾਂ ਇਹਨਾਂ ਦੋਨਾਂ ਦਾ ਜਿਹੜਾ ਡਿਫਰੈਂਸ ਹੁੰਦਾ ਹੈ ਉਹ ਸਾਡਾ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਹੁੰਦਾ ਹੈ ਯਾਨੀ ਕਿ ZPD। So ZPD gap refers to the gap between what a learner can do independently and what they can do with guidance and support। ਕੋਈ ਚੀਜ਼ ਕੋਈ ਇੰਡੀਵਿਜੂਅਲ ਆਪਣੇ ਆਪ ਤੋਂ ਸਿੱਖ ਸਕ ਰਿਹਾ ਹੈ ਜਾਂ ਉਹਨੂੰ ਗਾਈਡੈਂਸ ਜਾਂ ਸਪੋਰਟ ਮਿਲਣ ਤੋਂ ਬਾਅਦ ਉਹ ਚੀਜ਼ ਸਿੱਖ ਪਾ ਰਿਹਾ ਹੈ ਉਹਨਾਂ ਦੋਨਾਂ ਲੈਵਲਸ ਦਾ ਡਿਫਰੈਂਸ ਕਿਆ ਹੋਏਗਾ ਸਾਡਾ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਓਕੇ, it represents the potential level of development that can be achieved through proper assistance। ਮੈਂ ਪਹਿਲਾਂ ਵੀ ਕਿਹਾ ਸੀ ਕਿ ਟੀਚਰ ਨੂੰ ਫੋਕਸ ਕਰਨਾ ਚਾਹੀਦਾ ਹੈ ਟੂਵਰਡਸ ਪੋਟੈਂਸ਼ੀਅਲ ਕਿ ਚਿਲਡਰਨ ਕਿਹੜੇ ਕਿੱਥੇ ਤੱਕ ਪਹੁੰਚ ਸਕਦਾ ਹੈ ਤਾਂ ਉਹਦੀ ਪੋਟੈਂਸ਼ੀਅਲ ਹੋਈ ਉਹ ਨਾ ਕਿ ਪ੍ਰੈਜ਼ੈਂਟ ਲੈਵਲ ਜਿੰਨਾ ਚਾਈਲਡ ਨੂੰ ਸਪੋਜ਼ ਕਰੋ ਚਾਈਲਡ ਨੂੰ 5 ਦਾ ਟੇਬਲ ਆਂਦਾ ਹੈ ਬਟ ਇਹਦਾ ਪ੍ਰੈਜ਼ੈਂਟ ਲੈਵਲ ਹੋਇਆ 5 ਦਾ ਟੇਬਲ ਬਟ ਸਾਡਾ ਟਾਸਕ ਹੈ ਕਿ ਉਹਨੂੰ 20 ਤੱਕ ਟੇਬਲਸ ਆਉਣੇ ਚਾਹੀਦੇ ਹੈ ਤਾਂ 20 ਤੱਕ ਉਹ ਸਿੱਖ ਸਕਦਾ ਜੇ ਤਾਂ ਉਹ 20 ਉਹਦਾ ਕਿਆ ਹੋਇਆ ਪੋਟੈਂਸ਼ੀਅਲ ਹੋਇਆ ਔਰ 5 ਉਹਦਾ ਕਰੰਟ ਲੈਵਲ ਹੋਇਆ। ਸੋ in simple words ZPD is learning zone where maximum growth take place। ਸਭ ਜਿੱਥੇ ਜਾ ਕੇ ਸਾਡੀ ਮੈਕਸਿਮਮ ਗਰੋਥ ਹੁੰਦੀ ਹੈ ਉਹ ਵਾਲਾ ਜ਼ੋਨ ਸਾਡਾ ZPD ਹੁੰਦਾ ਹੈ। For example, a child cannot solve a multiplication problem alone. With teachers' hints and guidance, the child solve it. This is area of ZPD। Child कोई multiplication problem solve नहीं कर पा रहा है but teacher ਦੀ little bit hint and guidance ਨਾਲ ਉਸ question ਨੂੰ solve ਕਰ ਪਾ ਰਿਹਾ ਹੈ ਤਾਂ ਉਹ क्या हो गया ZPD ਦਾ area ਉਹਨੇ achieve ਕਰ ਲਿਆ। So ZPD is the difference between what he or she can do himself and what he she can do with guidance। ਤਾਂ ਇਹਨਾਂ ਦੋਨਾਂ ਦਾ ਡਿਫਰੈਂਸ क्या हो गया ZPD। ZPD ਦੇ 3 ਲੈਵਲਸ ਹੁੰਦੇ ਆ ਪਹਿਲਾ ਐਕਚੁਅਲ ਡਿਵੈਲਪਮੈਂਟ ਲੈਵਲ that task that a child can do independently ਉਹ ਟਾਸਕ ਜਿਹੜਾ ਚਾਈਲਡ ਖੁਦ ਪਰਫਾਰਮ ਕਰ ਸਕ ਰਿਹਾ ਹੈ ਟਾਸਕ that a child can perform independently ਯਾਨੀ ਕਿ ਉਹਦਾ ਕਰੰਟ ਲੈਵਲ ਜਿਹੜਾ ਹੈਗਾ ਕਰੰਟ ਲੈਵਲ ਚਾਈਲਡ ਦਾ ਤਾਂ क्या हो गया ਉਹਦੀ ਐਕਚੁਅਲ ਡਿਵੈਲਪਮੈਂਟ ਲੈਵਲ ਯਾਨੀ ਕਿ ਉਹਦੀ ਇਸ ਟਾਈਮ ਦੀ ਰੀਅਲ ਡਿਵੈਲਪਮੈਂਟ ਹੈ ਉਹ रिप्रेजेंट करंट एबिलिटी एंड स्किल लेवल करंटली जो चाइल्ड विच एबिलिटीज है या स्किल सीखण दी एबिलिटी है या लेवल है
ਉਹਦੀ ਐਕਚੁਅਲ ਡਿਵੈਲਪਮੈਂਟ ਲੈਵਲ ਹੁੰਦਾ ਹੈ। ਨੈਕਸਟ ਇਜ਼ ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ, ਯਾਨੀ ਕਿ ਜਿੱਥੇ ਤੱਕ ਚਾਈਲਡ ਆਪਣੀ ਪੋਟੈਂਸ਼ੀਅਲ ਰੀਚ ਕਰ ਸਕਦਾ ਹੈ, ਉਹ ਯਾਨੀ ਕਿ ਫਿਊਚਰ ਲਰਨਿੰਗ ਕੈਪੈਸਿਟੀ, ਦੈਟ ਮੀਨਸ ਫਿਊਚਰ ਲਰਨਿੰਗ ਕੈਪੈਸਿਟੀ, ਯਾਨੀ ਚਾਈਲਡ ਫਿਊਚਰ ਵਿੱਚ ਕਿੱਥੇ ਤੱਕ ਰੀਚ ਕਰ ਸਕਦਾ ਹੈ, ਉਹਦਾ ਪੋਟੈਂਸ਼ੀਅਲ ਹੁੰਦਾ ਹੈ। ਓਕੇ, ਐਂਡ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ, ਦਿਸ ਦ ਸਪੇਸ ਬਿਟਵੀਨ ਐਕਚੁਅਲ ਐਂਡ ਪੋਟੈਂਸ਼ੀਅਲ। ਤਾਂ ਇਹਨਾਂ ਦੋਨਾਂ ਦਾ ਜਿਹੜਾ ਹੈ ਡਿਫਰੈਂਸ ਕਿਆ ਹੁੰਦਾ ਹੈ, ZPD ਹੁੰਦਾ ਹੈ, ਬੈਸਟ ਜ਼ੋਨ ਫॉर ਇਫੈਕਟਿਵ ਲਰਨਿੰਗ ਐਂਡ ਟੀਚਿੰਗ। ਸੋ ZPD ਇੱਕ ਬੈਸਟ ਵੇ ਹੁੰਦਾ ਹੈ ਟੀਚਿੰਗ ਐਂਡ ਲਰਨਿੰਗ ਦਾ। ਸੋ ਕੁਝ ਇੰਪॉर्टेंट फीचर्स हैं ZPD ਦੇ। फर्स्ट इज scaffolding and second is reciprocal teaching. Scaffolding means a temporary support provided by teacher or more knowledgeable other to help the learner perform a task within the ZPD। यानी कि एक temporary support provide करना, या तो टीचर हो सकता है हो या फिर वो कोई भी मोर नॉलेजेबल अदर हो सकता है। जब वो कोई टेम्पररी सपोर्ट एक लर्नर ਨੂੰ ਪ੍ਰੋਵਾਈਡ ਕਰਦਾ, ਕੋਈ ਟਾਸਕ ਪਰਫਾਰਮ ਕਰਨ ਵਿੱਚ ਹੈਲਪ ਕਰਦਾ ਹੈ, ਤਾਂ ਉਸ ਹੈਲਪ ਨੂੰ ਆਪਾਂ ਕਿਆ ਕਹਿੰਦੇ ਆ, ਸਕੈਫੋਲਡਿੰਗ ਕਹਿੰਦੇ ਆ। ਇੱਕ ਸਪੋਰਟ ਹੁੰਦੀ ਹੈ, ਸਕੈਫੋਲਡਿੰਗ ਇਜ਼ ਅ ਟੈਂਪਰੇਰੀ ਸਪੋਰਟ। ਟੈਂਪਰੇਰੀ ਸਪੋਰਟ ਜਿਹੜੀ ਆਪਾਂ ਪ੍ਰੋਵਾਈਡ ਕਰਦੇ ਆ ਚਾਈਲਡ ਨੂੰ, ਤਾਂ ਕਿ ਉਹ ਆਪਣੀ टास्क ਨੂੰ परफॉर्म कर सके, परफॉर्म टास्क विदिन द ZPD, ਜਿਹੜਾ ਉਹਦਾ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਹੈ ਉਹਦੇ ਵਿਚਲਾ ਜਿਹੜਾ ਉਹ ਟਾਸਕ ਪਰਫਾਰਮ ਕਰ ਸਕੇ, ਇਸ ਲਈ ਇੱਕ ਟੈਂਪਰੇਰੀ ਸਪੋਰਟ ਪ੍ਰੋਵਾਈਡ ਕਰੀ ਜਾਂਦੀ ਹੈ, ਉਹਨੂੰ ਸਕੈਫੋਲਡਿੰਗ ਕਹਿੰਦੇ ਆ। ਸੋ ਇੰਪੋਰਟੈਂਟ ਫੀਚਰਸ ਜਾਂ ਕੈਰੈਕਟਰਿਸਟਿਕਸ ਹੈ ਕੁਝ ਸਕੈਫੋਲਡਿੰਗ ਦੇ। ਫॉर एग्जांपल ਇਹਦੇ ਵਿੱਚ ਕੀ ਕਰਦਾ, ਟੀਚਰ ਕੁਝ ਹਿੰਟ ਜਾਂ ਪ੍ਰੌਂਪਟ ਜਾਂ ਲਿਟਲ ਬਿਟ ਕਲੂ ਪ੍ਰੋਵਾਈਡ ਕਰਦਾ, ਬਟ ਪੂਰੀ ਹੈਲਪ ਨਹੀਂ ਕਰਦਾ। टीचर या MKU लिटिल बिट ऑफ हेल्प प्रोवाइड करते हैं और हिंट प्रोवाइड करते हैं, ताकि चिल्ड्रन अपने आप, और स्कैफोल्डिंग विच क्या होंदा है, टास्क एक बिगर टास्क नू छोटे छोटे पार्ट्स विच डिवाइड करिया जांदा है। पहला चाइल्ड ने एक पार्ट प्रॉपर करना सीख लिया, फिर दूजा, फिर थर्ड, फिर फोर्थ, फिर इन्हां नू कंबाइन करके चाइल्ड कंप्लीट टास्क परफॉर्म करना सीख जाएगा। सो स्कैफोल्डिंग मीन्स breaking the problem into parts। तो MKO क्या करता है, MKO यानी मोर नॉलेजेबल अदर पर्सन ਬੱਚੇ ਨੂੰ ਜਾਂ ਚਿਲड्रन ਜਾਂ ਫਿਰ ਲਰਨਰ ਨੂੰ ਹੈਲਪ ਕਰਨ ਲਈ ਇੱਕ ਟਾਸਕ ਨੂੰ, ਬੜੇ ਟਾਸਕ ਨੂੰ ਛੋਟੇ ਪਾਰਟਸ ਵਿੱਚ ਡਿਵਾਈਡ ਕਰ ਦਿੰਦਾ ਹੈ, ਔਰ ਪਾਰਟ ਬਾय ਪਾਰਟ ਚਾਈਲਡ ਹੈ ਜਿਹੜਾ ਲਰਨ ਕਰਨਾ ਸਿੱਖ ਜਾਂਦਾ ਹੈ। ਸੋ ਕਰੈਕਟਰਿਸਟਿਕਸ ਕਿਆ, ਸਟੈਪ ਬਾय ਸਟੈਪ ਗਾਈਡੈਂਸ ਹੁੰਦੀ ਹੈ, ਦੱਸਦੇ ਆ ਮੈਂ ਕਿ ਪਾਰਟਸ ਵਿੱਚ ਡਿਵਾਈਡ ਕਰ ਦਿੰਦੇ ਆ, ਹਿੰਟ, ਪ੍ਰੌਂਪਟਸ, ਕਲੂਜ਼ ਔਰ ਐਗਜ਼ਾਮਪਲ ਪ੍ਰੋਵਾਈਡ ਕਰੇ ਜਾਂਦੇ ਆ। ਗ੍ਰੈਜੂਅਲ ਰਿਡਕਸ਼ਨ ਆਫ ਹੈਲਪ, ਯਾਨੀ ਕਿ ਪਹਿਲਾਂ ਜਦ ਆਪਾਂ ਬਾਈਸਾਈਕਲ ਚਲਾਣੀ ਹੈ, ਸਾਈਕਲ ਚਲਾਣੀ ਬੱਚੇ ਨੂੰ ਸਿਖਾਉਂਦੇ ਆ, ਤਾਂ ਪਹਿਲਾਂ ਉਹਨੂੰ ਪਿੱਛੋਂ ਫੜ ਕੇ ਸਿਖਾਣੀ ਪੈਂਦੀ ਹੈ, ਫਿਰ ਹੌਲੀ ਹੌਲੀ ਪੇਰੈਂਟ ਜਾਂ ਉਹਦਾ ਗਾਈਡ ਜਿਹੜਾ ਹੁੰਦਾ ਉਹਦੀ ਸਪੋਰਟ ਛੱਡਦਾ ਜਾਂਦਾ ਹੈ। ਸੇਮ ਵੇ ਸਕੈਫੋਲਡਿੰਗ ਵਿੱਚ ਆਪਾਂ ਗ੍ਰੈਜੂਅਲ, ਯਾਨੀ ਕਿ ਇੱਕਦਮ ਰੈਪਿਡ ਨਹੀਂ, ਬਟ ਗ੍ਰੈਜੂਅਲੀ ਰਿਡਿਊਸ ਕਰਨੀ ਹੈ ਸਪੋਰਟ, gradually reduce the support। सो ग्रेजुअली रिड्यूस करनी है सपोर्ट, और ताकि क्या हो सके, इंडिपेंडेंट लर्निंग हो सके। अपना चाइल्ड ਨੂੰ ਇੱਕ ਆਪਾਂ डिपेंडेंट नहीं बनाना, बट एक इंडिपेंडेंट लर्नर बनाना है। और एक इंपॉर्टेंट रोल टीचर्स ਦਾ ਵੀ ਹੁੰਦਾ ਹੈ ਸਕੈਫੋਲਡਿੰਗ ਵਿੱਚ। सो it means breaking complex task into simple steps। ਇਹ ਆਪਾਂ ਪੜ੍ਹ ਲਿਆ ਕਿ ਪਾਰਟਸ ਵਿੱਚ ਡਿਵਾਈਡ ਕਰਨਾ ਹੈ। प्रोवाइड फीडबैक एंड इनकरेजमेंट। सो ਜਿਹੜਾ ਕਿ MKO ਹੈਲਪ ਕਰ ਰਿਹਾ ਚਾਈਲਡ ਨੂੰ, ਉਹ ਫੀਡਬੈਕ ਔਰ ਇਨਕਰੇਜਮੈਂਟ ਵੀ ਪ੍ਰੋਵਾਈਡ ਕਰ ਰਿਹਾ, ਪੋਜ਼ਿਟਿਵ ਜਾਂ ਨੈਗੇਟਿਵ ਫੀਡਬੈਕ ਦੇ ਰਿਹਾ ਹੈ, ਇਨਕਰੇਜ ਕਰ ਰਿਹਾ, ਮੋਟੀਵੇਟ ਕਰ ਰਿਹਾ ਚਾਈਲਡ ਨੂੰ। ਸੋ ਐਡਜਸਟ ਟੀਚਿੰਗ ਅਕੋਰਡਿੰਗ ਟੂ ਲਰਨਰਸ ਐਬਿਲਿਟੀ। ਔਰ ਇੱਕ ਇੰਪੋਰਟੈਂਟ ਜਿਹੜਾ ਕਿ ਇਹਦਾ ਫੀਚਰ ਇਹ ਹੈ ਕਿ ਆਪਾਂ ਨੂੰ ਚਾਈਲਡ ਦੇ ਕਰੰਟ ਲਰਨਿੰਗ ਐਬਿਲਿਟੀਜ਼ ਦੇ ਅਕੋਰਡਿੰਗ ਆਪਣੀ ਟੀਚਿੰਗ ਨੂੰ ਐਡਜਸਟ ਕਰਨਾ ਚਾਹੀਦਾ ਹੈ। तो ਜਿਹੜਾ ਚਾਈਲਡ ਦਾ ਲਰਨਿੰਗ ਦਾ ਲੈਵਲ ਹੈ ਉਹਦੇ ਅਕੋਰਡਿੰਗ ਟੀਚਿੰਗ ਨੂੰ ਵੀ ਐਡਜਸਟ ਕਰਨਾ ਚਾਹੀਦਾ ਹੈ। ਸੈਕੰਡ क्या पार्ट है इंपॉर्टेंट
पहला स्कैफोल्डिंग कर लिया। नाउ नेक्स्ट इज रेसिप्रोकल टीचिंग। रेसिप्रोकल टीचिंग ਨੂੰ ਆਪਾਂ ਕੋਲੈਬੋਰੇਟਿਵ स्ट्रैटेजी कहते हैं। ਇਹਦੇ ਵਿੱਚ ਚਿਲड्रन ਜਾਂ ਸਟੂਡੈਂਟ क्या करते हैं, टर्न लेंदे हैं in teaching and learning process. Students actively participate in discussion, questioning, summarizing and predicting. The children ਦਾ active role, children ਇੱਕ active role play ਕਰਦੇ ਆ ਆਪਣੇ learning process ਵਿੱਚ। ਤੇ ਇਹਦੇ ਕੁਝ important components ਹੈ, 4 important components ਹੈ reciprocal teaching ਦੇ। questioning, so ਪਹਿਲਾ meaning easily ਸਮਝ ਲੈਂਦੇ ਆ। it is the way where in which teacher and learner learn together in a step by step manner, step by step manner। teacher and students step by step learn ਕਰਦੇ ਆ ਤਾਂ ਉਹਨੂੰ reciprocal teaching ਕਹਿੰਦੇ ਆ। ਇਹਦੇ ਵਿੱਚ ਚਾਈਲਡ ਐਕਟਿਵ ਪਾਰਟਿਸਿਪੇਟ ਕਰਦੇ ਨੇ ਡਿਸਕਸ਼ਨ ਕਰਨ ਵਿੱਚ, ਕੁਐਸਚਨ ਪੁੱਛਣ ਲਈ, ਸਮਰਾਈਜ਼ ਔਰ ਪ੍ਰਿਡਿਕਟ ਕਰਨ ਲਈ। ਸੋ ਇੰਪੋਰਟੈਂਟ ਕੰਪੋਨੈਂਟਸ क्या है, ਕੁਐਸਚਨਿੰਗ, ਸਟੂਡੈਂਟਸ ਕੁਐਸਚਨ ਪੁੱਛਦੇ ਆ, ਕਲੈਰੀਫਾਈਂਗ, ਕਲੀਅਰਿੰਗ ਡਾਊਟ ਕਲੀਅਰ ਕਰੇ ਜਾਂਦੇ ਆ, ਸਮਰਾਈਜ਼ਿੰਗ, ਬੱਚੇ ਆਪਣੇ ਵਰਡਸ ਵਿੱਚ ਐਕਸਪਲੇਨ ਕਰਦੇ ਆ, ਪ੍ਰਿਡਿਕਟਿੰਗ, ਚਾਈਲਡ ਗੈਸ ਕਰਦਾ ਕਿ ਹੁਣ ਨੈਕਸਟ क्या ਆਉਣ ਵਾਲਾ ਹੈ ਇਸ ਲਰਨਿੰਗ ਪ੍ਰੋਸੈਸ ਦੇ ਵਿੱਚ। ਇੰਪੋਰਟੈਂਸ क्या ਹੈ ਰੈਸਿਪਰੋਕਲ ਟੀਚਿੰਗ ਦੀ। देखो प्रिडिक्टिंग विच क्या होता है, चाइल्ड बिफोर हैंड, मतलब कि चाइल्ड ਨੂੰ ਪਤਾ ਵੀ ਨਹੀਂ ਹੈ ਕਿ ਉਹਨੂੰ ਹਲੇ क्या पढ़ाया जा रहा है, वो अपने आप प्रिडिक्ट करता है कि टेक्स्ट रिगार्डिंग ਜਿਹੜਾ ਹੈ अपना टॉपिक है। क्वेश्चनिंग विच क्या होता है, रीडिंग तो बाद क्वेश्चंस फॉर्म करते हैं स्टूडेंट्स, देन क्लैरिफाइंग, स्टूडेंट्स आपस में डिस्कस करते हैं अपने कन्फ्यूजन्स या अपने डिफिकल्टी ਨੂੰ ਉਹ ਡਿਸਕਸ ਕਰਦੇ ਆ ਔਰ ਆਖਰੀ ਵਿੱਚ ਸਮਰਾਈਜ਼ ਹੁੰਦਾ ਹੈ। ਤਾਂ ਇਹਦੇ ਵਿੱਚ ਕੀ ਹੁੰਦਾ ਹੈ, ਇੰਪੋਰਟੈਂਸ ਕੀ ਹੈ ਰੈਸਿਪਰੋਕਲ ਟੀਚਿੰਗ ਦੀ, ਡਿਵੈਲਪਸ ਕ੍ਰਿਟੀਕਲ ਥਿੰਕਿੰਗ ਐਂਡ ਕੰਪਰੀਹੈਂਸ਼ਨ ਸਕਿੱਲਸ, ਬੱਚੇ ਦੀ ਕ੍ਰਿਟੀਕਲ ਥਿੰਕਿੰਗ ਐਂਡ ਕੰਪਰੀਹੈਂਸ਼ਨ ਸਕਿੱਲਸ ਡਿਵੈਲਪ ਹੁੰਦੀ ਹੈ ਔਰ ਐਨਕਰੇजेस ਐਕਟਿਵ ਪਾਰਟਿਸਿਪੇਸ਼ਨ ਡਿਵੈਲਪ ਹੁੰਦੀ ਹੈ। ਪੀਅਰ ਲਰਨਿੰਗ ਐਂਡ ਕੋਆਪਰੇਸ਼ਨ, ਪੀਅਰਸ ਆਪਸ ਵਿੱਚ ਖੁਦ ਲਰਨ ਕਰਦੇ ਹੈ ਔਰ ਇਹਦੇ ਨਾਲ ਕੀ ਹੁੰਦੀ ਹੈ, ਕੋਆਪਰੇਸ਼ਨ ਵਾਲੀ ਸਕਿੱਲਸ ਵੀ ਉਹਨਾਂ ਵਿੱਚ ਡਿਵੈਲਪ ਹੁੰਦੀ ਹੈ। For example, student explaining lessons to classmates, group discussion where learners teach each other। The reciprocal teaching ਵਿੱਚ children ਆਪਣੇ ਆਪ ਵਿੱਚ discuss ਕਰਦੇ हैं, ਇੱਕ ਦੂਜੇ ਨੂੰ ਸਿਖਾਉਂਦੇ हैं, and that's how learning take place। So this is all about the Vygotsky socio-cultural development theory। So do subscribe my YouTube channel KaurEd and follow me on Instagram KaurEd official। Do share, follow and subscribe my YouTube channel। Thanks for watching।